ਸੋ ਬੁਲੇਟਿਨ 'ਚ ਵੱਧਦੇ ਅੱਗੇ ਖਬਰ ਨਾਭਾ ਤੋਂ, ਜਿੱਥੇ ਚੋਰ ਨਾਭਾ ਬਲਾਕ ਦੇ ਪਿੰਡ ਸੋਜਾ ਵਿੱਚ ਬਿਨਾਂ ਕਿਸੇ ਡਰ ਭੈ ਤੋਂ ਮੱਝਾਂ ਚੋਰੀ ਕਰਕੇ ਰਫੂ ਚੱਕਰ ਹੋ ਗਏ। ਬੀਤੀ ਰਾਤ ਚੋਰਾਂ ਨੇ ਕਿਸਾਨ ਦਰਸ਼ਨ ਸਿੰਘ ਦੇ ਮੱਝਾਂ ਵਾਲੇ ਕਮਰੇ ਦਾ ਜਿੰਦਰਾ ਤੋੜ ਕੇ ਕਮਰੇ ਵਿੱਚੋਂ ਕਰੀਬ 3 ਲੱਖ ਤੋਂ ਵੱਧ ਕੀਮਤੀ ਦੀਆਂ ਮੱਝਾਂ ਚੋਰੀ ਕੀਤੀਆਂ। ਚੋਰਾਂ ਦੀ ਸਾਰੀ ਘਟਨਾ ਨਾਲ ਦੇ ਲੱਗੇ ਘਰ ਦੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਉੱਥੇ ਹੀ ਕਿਸਾਨ ਦਰਸ਼ਨ ਸਿੰਘ ਨੇ ਦੱਸਿਆ ਕਿ ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜੀਆਂ ਮੱਝਾਂ ਨੇ ਕਦੇ ਸੜਕ ਤੇ ਪੈਰ ਨਹੀਂ ਸੀ ਰੱਖਿਆ, ਉਹ ਮੱਝਾਂ ਚੋਰਾਂ ਨਾਲ ਅੱਗੇ ਪਿੱਛੇ ਭੱਜੀਆਂ ਜਾ ਰਹੀਆਂ ਹਨ। ਚੋਰਾਂ ਨੇ ਮੱਝਾਂ ਨੂੰ ਕੀ ਕੀਤਾ, ਇਹ ਦੇਖ ਕੇ ਸਾਰੇ ਹੈਰਾਨ ਰਹਿ ਗਏ। ਇਹ ਜੀ ਸਵੇਰੇ ਲੈ ਕੇ ਗਏ ਨੇ, ਮੈਂ ਤਾਂ ਸਵੇਰੇ 4 ਵਜੇ ਇੱਕ ਦਾ ਕੱਖ ਪਾਉਣਾ ਸੀ ਜਾਂ ਦੇਖੋ ਜੀ, ਅਸੀਂ ਤਾਂ ਇਹ ਚੀਜ਼ 'ਚ ਕੁਝ ਨਹੀਂ ਕਹਿ ਸਕਦੇ। ਅਸੀਂ ਤਾਂ ਇਹ ਸੋਚਦੇ ਹਾਂ ਵੀ ਹੁਣ ਜੇ ਕੋਈ ਗਰੀਬ ਆਦਮੀ ਆਪਣਾ ਕੰਮ ਧੰਦਾ ਕਰਨਾ ਚਾਹੁੰਦਾ, ਉਹਨੂੰ ਕਰਨ ਨਹੀਂ ਦੇਣਾ ਚਾਹੁੰਦੇ ਲੋਕ। ਅਸੀਂ ਤਾਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਜੀ, ਸਾਡੇ ਡੰਗਰ ਮਿਲ ਗਏ ਵੀ ਚਲੋ ਸਾਡਾ ਗੁਜ਼ਾਰਾ ਚੱਲੀ ਜਾਊ। ਇਹ ਜੀ 2 ਕੱਟੀਆਂ ਤਾਂ ਮੇਰੀਆਂ ਘਰ ਦੀਆਂ ਪਾਲੀਆਂ ਨੇ ਤੇ ਅਸੀਂ 2 ਮੈਸਾਂ ਮਟੋੜੇ ਤੋਂ ਲੈ ਕੇ ਆਏ ਜੀ, ਵਪਾਰੀ ਕੋਲੋਂ ਗੰਗਾ ਨਗਰ ਵਾਲੀਆਂ। ਉਹਨਾਂ ਦੇ ਮਗਰ ਇੱਕ ਕੱਟਾ ਦੀ, ਉਹ ਵੀ ਕੱਟਾ ਸੀ ਬੜੇ ਸ਼ੌਂਕ ਨਾਲ ਪਾਲ ਰਹੇ ਸੀ ਵੀ ਸੋਹਣਾ ਕੱਟਾ ਵੀ ਚਲੋ ਵਧੀਆ ਮੁੱਲ ਦਾ ਬਣ ਜੂਗਾ, ਇਹੋ ਡੰਗਰ ਹੋਰ ਲੈ ਲਾਂਗੇ ਉਹਨੂੰ ਵੇਚ ਕੇ। ਸਾਡੇ ਨਾਲ ਨਹੀਂ ਤੁਰਦੇ ਤੇ ਜੀ, ਹੁਣ ਸਾਨੂੰ ਕੀ ਪਤਾ ਵੀ ਉਹਨਾਂ ਨੇ ਕੀ ਦਿੱਤਾ ਉਹਨਾਂ ਨੂੰ। ਮੇਰੇ ਡੰਗਰ ਕਦੇ ਬਾਹਰ ਨਹੀਂ ਨਿਕਲੇ ਤੇ ਜੀ, ਮੈਂ ਅੰਦਰੇ ਨਮਾਉਂਦਾ ਸੀ, ਅੰਦਰੇ ਸਾਰਾ ਕੁਝ ਕਰਦਾ ਸੀ, ਉਹ ਕਦੇ ਬਾਹਰ ਨਹੀਂ ਨਿਕਲੇ। ਹਾਂ ਜੀ ਹਾਂ, ਇਹ ਤਾਂ ਕੋਈ ਪੱਕੀ ਚੀਜ਼ ਹੈ ਜੀ ਵੀ ਜਿਵੇਂ ਡੰਗਰ ਉਹਨਾਂ ਦਾ ਹੇਜ ਕਰਦੇ ਜਾ ਰਹੇ ਨੇ, ਉਹਨਾਂ ਦੇ ਮਗਰ ਭੱਜੇ ਜਾ ਰਹੇ ਨੇ। ਡੰਗਰ ਸਾਡੇ ਮਗਰ ਨਹੀਂ ਕਦੇ ਇੰਨਾ, ਇਹ ਅਸੀਂ ਖਵਾਉਂਦੇ ਹਾਂ ਪਿਆਉਂਦੇ ਹਾਂ ਸਾਰੀ ਦਿਹਾੜੀ ਉਹ ਕਰਦੇ ਹਾਂ। ਇੰਨਾ ਡੰਗਰ ਤਾਂ ਸਾਡੇ ਮਗਰ ਵੀ ਨਹੀਂ ਕਦੇ ਭੱਜਿਆ, ਉਹਨਾਂ ਦੇ ਮਗਰ ਤਾਂ ਐਂ ਜਾ ਰਹੇ ਨੇ ਜਿਵੇਂ ਉਹਨਾਂ ਦੇ ਡੰਗਰ ਨੇ। ਹਾਂਜੀ ਫੁਟੇਜ ਹੈਗੀ ਹੈ, ਪਰ ਉਹਦੇ 'ਚ ਕਲੀਅਰ ਨਹੀਂ ਆ ਰਹੀ। ਅਸੀਂ ਹੋਰ ਕਈ ਉਪਰਾਲੇ ਕੀਤੇ, ਉਹਦੇ 'ਚ ਆਪਣਾ ਬੈਰੀਅਰ 'ਤੇ ਜਾ ਕੇ ਦੇਖਿਆ, ਉਹਨਾਂ ਦੇ ਪਿੱਛੋਂ ਪਤਾ ਕੀਤਾ, ਹਜੇ ਕੋਈ ਸੁਰਾਖ ਲੱਗੇ ਨਹੀਂ ਉਹਦਾ। ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ? ਹਾਂਜੀ, ਉਹਦੇ ਸੀਸੀਟੀਵੀ ਦੇ ਵਿੱਚ ਕੈਮਰਾ 'ਚ ਉਹਨਾਂ ਨੂੰ ਦੇਖ ਕੇ ਉਹਨਾਂ ਦਾ ਕੋਈ ਗੱਡੀ ਦਾ ਨੰਬਰ ਟਰੇਸ ਹੁੰਦਾ ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।